पार्लियामेंट दे इलेक्शन 23 तरीक नू हो रहे है, इस करके मैं आप दे कोले फिर हाजिर हुए हैं। पहला तुसी मैनो 5 साल दे ले पार्लियामेंट पे जैसी तोड़े सारे काम कराए है, एक एक पिंड जेड़ा मेरे हल्के सी उत्थे ग्रांटा पे जिया गई है, और जेड़े रंगरेटे सिख सी उन्हां दी धर्मशाला बनवाई है, जेड़े किसान सीगे उन्हां दे दरवाजे ठीक करवाते, मुसलमान भरावां दे जिथे दफन करते हैं उन्हां दे उत्ते कब्जे हुंदे सीगे, 4 दुआरियां सारे हल्के दे विच कब्रस्तानां दीयां बनातियां, साडे हिंदू सी जिहड़े बीजेपी ते आ रहे सस नाल चलते सी उन्हां दी गल कदे सुनी नहीं सी जांदी, वो कहिंदे सी कि साडा काम कोई नहीं करता, असी गऊ दी पूजा करते हैं, उन्हां दे लई गऊशाला बनवातियां सी। तुहाडे हल्के संगरूर दे विच कोई संकट किसानां नूं नहीं आया, किसान मजदूर नूं नहीं आया, जिहड़े व्यापारी सी उन्हां नूं तंग नहीं होण दित्ता इनकम टैक्स वालियां तों, ते कोई भी थाने दी जरूरत नहीं सी कि तुहाडे उत्ते कोई नजायज केस पा दवे, बिल्कुल 5 साल वधिया अपने ये हलका चलाया। हुण लोड़ है कि आपां इक तां तुहाडी माली हालत वधिया करिए, किसानां दी किसान मजदूरां दी ते जिहड़े साडे व्यापारी हैगे है उन्हां दी माली हालत बहुत खस्ती हो गई है। ये तां हो सकदा है कि जे तुसी मैनू पार्लियामेंट दे विच भेजोगे उत्थे जाके मैं कोशिश करनी है कि साडा पंजाब दा बॉर्डर पाकिस्तान दे नाल खुल जे। इहदा फायदा यह होना है कि पाकिस्तान दे विच अज कणक दी कमी है ते अपने भंडार भरे हुए है, अपने किसानां दी जिंस पाकिस्तान दे मंडियां दे विच बिकूगी, इहदे नाल व्यापारी नूं भी बहुत फायदा होगा, किसान मजदूर नूं भी फायदा होगा, ट्रांसपोर्ट वालियां नूं भी बहुत फायदा होगा, क्यों करके ट्रांसपोर्ट दे राहीं ये सारियां जिंसां उधरों इधर इधरों उधर जाणगियां। हुण जिवें अज मैं देखिया तुसी पनीरियां बीज रहे हैं बासमती दियां, इत्थे बासमती दी कीमत सिर्फ 3000 रुपया क्विंटल है, पर जे पाकिस्तान तो अगला मुल्क ईरान होंदा है उत्थे 8-9 हजार रुपया क्विंटल बासमती दी कीमत है, तो तुसी समझ सकते हो कि कितना व्यापार वधूगा। जिहड़े साडे नौजवान बच्चे है इन्हां नूं नौकरियां मिलणगियां, ये ट्रकां ट्रुकां दे ट्रांसपोर्ट का काम खोलणगे, साडे सारयां दे विच ज्यादा उन्नति होगी। जिहड़े कर्जे नाल असीं भरे पए हैं ये टुट जाणगे, गरीबां दा फायदा होगा। अज गरीब दा हाल बहुत माड़ा है, उहदे बच्चे नूं दुध दा गिलास नहीं मिलता, उहनूं खुराक नहीं मिलती, उहनां दे बच्चियां दीआं लत्तां देखो बाहां देखो सुक्कियां पईआं, 75 साल कहिंदे आ सानूं आजादी मिल गई है, आ कोई आजादी है कि जिहड़े साडे गरीब वर्ग है
ਉਹਨਾਂ ਦਾ ਬਹੁਤ ਬੁਰਾ ਹਾਲ ਹੈ। ਕਦੇ ਕਿਸੇ ਪਾਰਟੀ ਨੂੰ ਪਤਾ ਹੈ ਕਿ ਗਰੀਬਾਂ ਦੇ ਕੋਲੇ ਇੱਕ ਕਮਰਾ ਹੈ, ਉਹਦੇ ਵਿੱਚ ਮੀਆਂ ਬਾਬੂ ਆਪ ਸੌਂਦੇ ਹੈ। ਜੇ ਉਹਨਾਂ ਦਾ ਲੜਕਾ ਹੈ, ਉਹਨਾਂ ਦੀ ਬਹੂ ਹੈ, ਉਹ ਵੀ ਉੱਥੇ ਸੌਂਦੀ ਹੈ। ਜੇ ਜਵਾਈ ਤੇ ਧੀ ਆ ਜੇ ਉਹ ਵੀ ਉੱਥੇ ਸੌਂਦੇ ਹੈ। ਸਿਆਲ ਦੇ ਵਿੱਚ ਕੜਾਕੇ ਦੀ ਠੰਡ ਪੈ ਜੇ ਤਾਂ ਮੱਝ ਵੀ ਉੱਥੇ ਅੰਦਰ ਜਾਂਦੀ ਹੈ। ਸੋ ਸਾਧ ਸੰਗਤ ਜੀ, ਮੈਂ ਤਾਂ ਸਮਝਦਾ ਕਿ ਇਹ ਤਾਂ ਹਰਾਮ ਦੀ ਜ਼ਿੰਦਗੀ, ਇਹ ਹਿੰਦੁਸਤਾਨ ਇੰਡੀਆ ਨੇ ਸਾਨੂੰ 75 ਸਾਲਾਂ ਦੇ ਵਿੱਚ ਦਿੱਤੀ ਹੈ, ਇਸ ਨੂੰ ਆਪਾਂ ਨੂੰ ਤੋੜਨਾ ਹੋਊਗਾ। ਕਿਉਂ ਕਰਕੇ ਆਪਾਂ ਅਜੇ ਵੋਟ ਉਹਨਾਂ ਨੂੰ ਪਾਉਂਦੇ ਹਾਂ ਜਿਹੜੇ ਦਿੱਲੀ ਦੇ ਨਾਲ ਚੱਲਦੇ ਹੈ, ਤੇ ਦਿੱਲੀ ਕਿਉਂ ਕਰਕੇ ਇੱਥੇ ਬਹੁਤ ਗਿਣਤੀ ਸਿੱਖਾਂ ਦੀ ਹੈ, ਪੰਜਾਬ ਦੇ ਖਿਲਾਫ ਸਾਰੇ ਫੈਸਲੇ ਕੀਤੇ ਜਾਂਦੇ ਹੈ। ਕਿਵੇਂ ਕੀਤੇ ਜਾਂਦੇ ਹੈ? ਬਾਰਡਰ ਦੇ ਉੱਤੇ ਪਹਿਰਾ ਦੇਣ ਵਾਲੇ BSF ਉਸ ਨੂੰ ਪੰਜਾਬ ਦੇ ਅੰਦਰ ਪਹਿਰਿਆਂ ਦੇ ਲਈ ਬੁਲਾ ਲਿਆ। ਉਹ ਤੁਹਾਡੀਆਂ ਤੇ ਮੇਰੀਆਂ ਤਲਾਸ਼ੀਆਂ ਵੀ ਕਰਨਗੀਆਂ ਤੇ ਨਾਲੇ ਸਾਨੂੰ ਗ੍ਰਿਫਤਾਰ ਵੀ ਕਰਨਗੇ। ਜਦੋਂ ਬਾਰਡਰ ਦੇ ਉੱਤੋਂ ਬਾਰਡਰ ਦੀ ਰੱਖਿਆ ਕਰਨ ਵਾਲੀ ਪੁਲਿਸ BSP ਅੰਦਰ ਖਿੱਚ ਲਈ ਹੈ ਪੰਜਾਬ ਦੇ, ਤੇ ਦੱਬ ਕੇ ਅਸਲਾ ਆ ਰਿਹਾ, ਦੱਬ ਕੇ ਬਰੂਦ ਆ ਰਿਹਾ, ਆ ਚਿੱਟਾ ਆ ਰਿਹਾ, ਹੈਰੋਇਨ ਆ ਰਹੀ ਹੈ, ਸਮੈਕ ਆ ਰਹੀ ਹੈ। ਇਹਦਾ ਮਤਲਬ ਹੈ ਕਿ ਸਾਨੂੰ ਲੋਕਾਂ ਨੂੰ ਨਸ਼ੀਲੀਆਂ ਪਦਾਰਥਾਂ ਦੇ ਕੇ ਸਾਡਾ ਜਿਹੜਾ ਜ਼ਿੰਦਗੀ ਹੈ ਇਸ ਨੂੰ ਤਬਾਹ ਕਰਨਾ ਚਾਹੁੰਦੇ ਹੈ। ਕੁੱਲ ਥੋੜ੍ਹੇ ਸਾਲ ਹੋ ਗਏ ਹੈ ਜਦੋਂ ਬਾਦਲ ਦਾ ਰਾਜ ਸੀ, ਉਸ ਰਾਜ ਦੇ ਵਿੱਚ ਇਹ ਸਾਰੇ ਨਸ਼ੇ ਆਉਣ ਲੱਗ ਪਏ ਹੈ। ਤਦੇ ਅੱਜ ਬਿਕਰਮ ਸਿੰਘ ਮਜੀਠੀਆ ਜਿਹੜਾ ਇੱਡੀ ਵੱਡੀ ਸਮਗਲਿੰਗ ਕਰਦਾ ਸੀ ਅੱਜ ਜੇਲ੍ਹ ਦੇ ਵਿੱਚ ਹੈ। ਮੈਂ ਬਠਿੰਡੇ ਦੇ ਪਿੰਡ ਗਿਆ, ਉੱਥੇ ਮੈਂ ਬੋਰਡ ਦੇ ਥੱਲੇ ਬਹਿ ਗਿਆ। ਮੈਂ ਉਡੀਕਦਾ ਸੀਗਾ ਕਿ ਮੇਰੀ ਪਾਰਟੀ ਦੇ ਸਾਰੇ ਲੋਕ ਆ ਜਾਣ। ਉਨੇ ਚਿਰ ਚੋਂ ਇੱਕ ਮਾਈ ਬੀਬੀ ਆਈ ਮੇਰੇ ਕੋਲੇ, ਮੇਰਾ ਹੱਥ ਫੜਿਆ, ਕਹਿੰਦੀ ਆਓ ਮੇਰੇ ਨਾਲ ਚੱਲੋ, ਮੈਂ ਤੁਹਾਨੂੰ ਕੁਛ ਦਿਖਾਉਣਾ। ਮੈਂ ਉਹਦੇ ਨਾਲ ਗਿਆ, ਉਹਦਾ ਘਰ ਨੇੜੇ ਸੀਗਾ। ਜਦੋਂ ਉਹਦੀ ਦੇਵੜੀ ਦੇ ਵਿੱਚ ਮੈਂ ਗਿਆ ਤੇ ਉਹਦਾ ਜਵਾਨ ਪੁੱਤ ਮੰਜੇ ਤੇ ਪਿਆ ਸੀਗਾ, ਪੁੱਤ ਦੇ ਮੂੰਹ ਦੇ ਵਿੱਚੋਂ ਝੱਗ ਨਿਕਲ ਰਹੀ ਸੀ। ਉਹ ਮਾਂ ਨੇ ਮੈਨੂੰ ਕਿਹਾ ਕਿ ਘੰਟਾ ਹੋਇਆ ਇਹ ਸਕੂਲੋਂ ਆਇਆ ਤੇ ਹੁਣ ਦੇਖੋ ਲੰਬਾ ਹੋਇਆ ਪਿਆ, ਇਹ ਬੇਹੋਸ਼ ਹੈ। ਤਾਂ ਮੇਰਾ ਕਹਿਣ ਦਾ ਮਤਲਬ ਹੈ ਕਿ ਇਹ ਬਾਦਲਾਂ ਨੇ, ਕਾਂਗਰਸ ਨੇ ਜਾਂ ਹੁਣ ਆਮ ਪਾਰਟੀ ਨੇ ਇਹ ਨਸ਼ਿਆਂ ਦੇ ਬਾਰੇ ਕੀ ਕੀਤਾ ਹੈਗਾ? ਇਹ ਸਾਰਾ ਸਾਡੀ ਜਿਹੜੀ ਨਸਲ ਹੈ ਇਸ ਨੂੰ ਤਬਾਹ ਕਰਨਾ ਚਾਹੁੰਦੇ ਹੈ। ਤੇ ਆਪਾਂ ਸਿਰਫ ਪਾਰਲੀਮੈਂਟ ਦੇ ਵਿੱਚ ਮੇਰੇ ਵਰਗੇ ਨੂੰ ਭੇਜ ਕੇ ਇਹ ਗੱਲਾਂ ਉੱਥੇ ਹੋਣੀਆਂ ਚਾਹੀਦੀਆਂ, ਜਿਹੜਾ ਸਾਰੀ ਦੁਨੀਆ ਦੇ ਵਿੱਚ ਗੱਲ ਜਾਏ ਕਿ ਸਾਡੇ ਨਾਲ ਕੀ ਕਰਦੇ ਆ, ਉਹਦੇ ਨਾਲ ਇਹਨਾਂ ਨੂੰ ਸ਼ਰਮ ਆਊਗੀ। ਅੱਜ ਪੂਰੇ 2 ਸਾਲ ਹੋ ਗਏ ਹੈ, ਸਾਡੇ 6 ਜਵਾਨ ਲੱਦਾਖ ਦੇ ਵਿੱਚ ਅੱਜ ਦੇ ਦਿਨ ਸ਼ਹੀਦ ਹੋਏ ਸੀਗੇ 2020 ਦੇ ਵਿੱਚ, ਜਦੋਂ ਚੀਨ ਨੇ ਲੱਦਾਖ ਦੇ ਉੱਤੇ ਹਮਲਾ ਕੀਤਾ। ਉਹਨਾਂ ਦੇ ਵਿੱਚੋਂ 4 ਤੁਹਾਡੇ ਸਿੱਖ ਸੀ, 1 ਪਟਿਆਲੇ ਦਾ ਮੁਸਲਮਾਨ ਸੀ। ਔਰ ਸਾਧ ਸੰਗਤ ਜੀ, ਜਿਹੜੀ ਸਰਕਾਰ ਕਹਿੰਦੀ ਹੈ ਕਿ ਅਸੀਂ ਇੱਥੇ ਹਿੰਦੂ ਰਾਸ਼ਟਰ ਬਣਾਉਣਾ, ਹਿੰਦੂਆਂ ਦਾ ਰਾਜ ਲੈ ਕੇ ਆਉਣਾ, ਜੇ ਉਹ ਪਾਰਟੀ ਜਾਂ ਲੋਕ ਆਪਣੀ ਸਰਹੱਦ ਦੀ ਰੱਖਿਆ ਨਹੀਂ ਕਰ ਸਕਦੇ ਤੇ ਚੀਨ ਨੂੰ ਖੁੱਲ੍ਹਾ ਲੱਦਾਖ ਦੇ ਵਿੱਚ ਵਾੜਤਾ,
ਤਾਂ ਫਿਰ ਸਾਧ ਸੰਗਤ ਜੀ ਇਹ ਪਾਰਟੀ ਕਾਹਦੀ ਹੈ? ਜਦੋਂ ਤੁਸੀਂ ਮੰਡੀਆਂ ਦੇ ਵਿੱਚ ਜਾਓਗੇ ਤੇ ਉੱਥੇ ਸਾਡੇ ਵਪਾਰੀ ਭਾਈਆਂ ਨਾਲ ਗੱਲ ਕਰਿਆ ਕਰੋ ਕਿ ਯਾਰ ਤੁਹਾਡੀ ਪਾਰਟੀ ਬੀਜੇਪੀ ਤੇ ਆਰਐਸਐਸ ਕਾਹਦੀ ਹੈ ਜਿਹੜੀ ਆਪਣੇ ਮੁਲਕ ਦੀ ਸਰਹੱਦਾਂ ਦੀ ਰੱਖਿਆ ਨਹੀਂ ਕਰ ਸਕਦੀ? ਇਹਨਾਂ ਨੂੰ ਥੋੜੀ ਜਿਹੀ ਸ਼ਰਮ ਆਊਗੀ ਕਿ ਲੋਕ ਹੁਣ ਪੁੱਛਣਾ ਚਾਹੁੰਦੇ ਹੈ ਕਿ ਜੇ ਤੁਸੀਂ ਆਪਣੀ ਸਰਹੱਦਾਂ ਦੀ ਰੱਖਿਆ ਨਹੀਂ ਕਰ ਸਕਦੇ ਫਿਰ ਤੁਸੀਂ ਕਾਹਦੇ ਜੋਗੇ ਹੋ? ਹੁਣ ਲੱਦਾਖ ਦੀ ਗੱਲ ਮੈਂ ਤਾਂ ਕਰਦਾ ਕਿਉਂ ਕਰਕੇ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਨੇ 1834 ਦੇ ਵਿੱਚ ਲੱਦਾਖ ਫਤਿਹ ਕਰਕੇ ਸਿੱਖ ਰਾਜ ਦੇ ਨਾਲ ਜੋੜਤਾ ਸੀ। ਸੋ ਇਹ ਇਲਾਕਾ ਸਾਡੇ ਸਿੱਖਾਂ ਦਾ ਤੇ ਅਸੀਂ ਨਾਰਾਜ਼ ਹੁੰਦੇ ਹਾਂ ਜਦੋਂ ਬਗਾਨੀ ਸਰਕਾਰ ਹਿੰਦੁੱਤਵਵਾਦੀ ਸਾਡੇ ਇਲਾਕੇ ਫਤਿਹ ਕੀਤੇ ਹੋਏ ਦੀ ਰਾਖੀ ਨਹੀਂ ਕਰਦੀ ਤੇ ਚੀਨ ਨੂੰ ਲੜਾਈ ਜਾਂਦੀ ਹੈ। ਸੋ ਸਤਿਕਾਰਯੋਗ ਸਾਧ ਸੰਗਤ ਜੀ, ਇਹ ਸਾਰੀਆਂ ਗੱਲਾਂ ਇੱਕ ਸਾਡੇ ਲਈ ਪੜ੍ਹਾਈ ਤੇ ਇੱਕ ਦੂਜੀ ਚੀਜ਼ ਸਾਡੇ ਲਈ ਹਸਪਤਾਲ ਜ਼ਰੂਰੀ ਹੈ। ਜਦੋਂ ਮੈਂ ਤੁਹਾਡਾ MP ਸੀਗਾ ਉਦੋਂ ਮੈਂ ਸੈਂਟਰ ਸਰਕਾਰ ਨੂੰ ਲਿਖ ਕੇ ਦਿੱਤਾ ਸੀ ਕਿ ਸਾਨੂੰ PGI ਚਾਹੀਦੀ ਹੈ। ਹੁਣ PGI ਤੁਹਾਡੀ ਸੰਗਰੂਰ ਦੇ ਲਾਗੇ ਖੁੱਲ੍ਹ ਗਈ ਹੈ। ਜੇ ਤੁਹਾਨੂੰ ਕਿਤੇ ਵੀ ਲੋੜ ਪੈ ਜੇ, ਕਿਤੇ ਲੁਧਿਆਣੇ ਜਾਂ ਇੱਧਰ ਉੱਧਰ ਬਠਿੰਡੇ ਬਠੁੰਡੇ ਜਾਣ ਦੀ ਲੋੜ ਨਹੀਂ ਹੈ। ਤੁਹਾਡੇ ਆਪਣੇ ਉਹ ਕੋਠੀ ਕਹਿੰਦੇ ਆ ਧਾਰਾ ਕੋਠੀ ਕੁਛ, ਉੱਥੇ PGI ਹੈ। ਸੰਗਰੂਰ ਦੇ ਵਿੱਚ ਕੈਂਸਰ ਦੇ ਇਲਾਜ ਦਾ ਹੋਸਪਿਟਲ ਖੁੱਲ੍ਹ ਗਿਆ, ਕਿਤੇ ਜਾਣ ਦੀ ਨਹੀਂ। ਸਾਰਿਆਂ ਘਰ ਦੇ ਵਿੱਚ ਇਲਾਜ ਹੋਊਗਾ ਸੰਗਰੂਰ ਦੇ ਵਿੱਚ। ਸੋ ਮੈਂ ਆਸ ਕਰਦਾ ਕਿ ਜਿਹੜੀਆਂ ਹੋਰ ਜ਼ਰੂਰਤਾਂ ਹੋਣਗੀਆਂ ਅਸੀਂ ਤੁਹਾਡੀਆਂ ਪੂਰੀਆਂ ਕਰਾਂਗੇ, ਪਰ ਜਿਹੜੀ ਮਾਲੀ ਹਾਲਤ ਹੈ ਸਾਡੇ ਮਜ਼ਦੂਰ ਦੀ, ਕਿਸਾਨ ਦੀ, ਇਸ ਨੂੰ ਆਪਾਂ ਨੇ ਉੱਤੇ ਉਠਾਉਣਾ ਜਿਹਦੇ ਨਾਲ ਸਾਡੇ ਕਰਜ਼ੇ ਖਤਮ ਹੋਣ ਅਤੇ ਅਸੀਂ ਸੁਖੀ ਪੜ੍ਹਾਈ ਚੰਗੀ ਕਰ ਸਕੀਏ ਅਤੇ ਸਾਡੇ ਹਸਪਤਾਲ ਵਧੀਆ ਹੋਣ। ਪੂਰੀ ਨਿਗ੍ਹਾ ਰੱਖਾਂਗੇ। ਇਹਨਾਂ ਸ਼ਬਦਾਂ ਦੇ ਨਾਲ ਆਪ ਤੋਂ ਹੁਕਮ ਮੰਗਦਾ।